बचपन दी मंगनी साड़ी माँ प्यो ने साड़ी मंगनी की थी बचपन ज्यादती ना कर मेरे दिल च बदवार ना अस्सलाम वालेकुम ओ संगिया के हाल है ठीक है ना ओ बड़िया दिहाड़िया बाद फोन कीता ही ओ सुना अच्छा ओ कोई मसले वाली गल ही नहीं मैं थोड़े नाल राबता कर सा मैं ऐसा थोड़े कोल बहुत जल्दी अच्छा पे आया ओ नाले गड्डी भी किन्नी ना तो मैं अच्छा बस अल्लाह खैर करा मैं बहुत जल्दी पहुंचना तुसा कोल थोड़े जे वक्फा रखो ना मारे कोल ना बेओ क्यों जी मैं सीधी गल जी तुसा थोड़े पीछे आवो ਉਹ ਤਾਂ ਠੀਕ ਹੈ ਲੇਕਿਨ ਕਿਉਂ ਨਹੀਂ ਮੈਂ ਚਾਹਣਾ ਇੰਨਾ ਨਾ ਕਿ ਤੁਸੀਂ ਕੋਲ ਅੱਛੋ ਮੈਂ ਇਹ ਚਾਹਣਾ ਸਭ ਦੂਰ ਦਿਓ ਗੱਲ ਸੁਣੋ ਮੈਂ ਤੁਹਾਡੀ ਮੰਗੇਤਰ ਹਾਂ ਮੇਰੇ ਮੈਂ ਤੂੰ ਕੀ ਆਪਣੀ ਮੰਗੇਤਰ ਨਾ ਮੰਨੀ ਸਕਣਾ ਕਿਉਂ ਬਸ ਨਾ ਮੰਨੀ ਸਕਣਾ ਬਚਪਨ ਦੀ ਮੰਗਣੀ ਸਾਡੀ ਮਾਂ ਪਿਓ ਨੇ ਸਾਡੀ ਮੰਗਣੀ ਕੀਤੀ ਬਚਪਨ ਤੋਂ ਪਹਿਲੀ ਗੱਲ ਤਾਂ ਇਹ ਕਿ ਉਹ ਪਾਗਲ ਸੇ ਕਿ ਉਹ ਮੈਂ ਨਿਕਾ ਜਾਸਾਂ ਤਾਂ ਉਹਨਾਂ ਮੰਗਣੀ ਕਰੀ ਸਟੀ ਉਹਨਾਂ ਕੀ ਦਿਸਣਾ ਨਹੀਂ ਸਾ ਮੈਂ ਹੁਣ 16 ਜਮਾਤਾਂ ਪੜ੍ਹੀ ਤਾਂ ਆਇਆ ਹਾਂ ਠੀਕ ਆ ਤਾਂ ਤੂੰ ਗਦਾਏ ਨਹੀਂ ਪੈਂਡੂ ਕੁੜੀ ਮੈਂ ਕਿਸ ਤਰ੍ਹਾਂ ਤੁਹਾਡੇ ਨਾਲ ਵਿਆਹ ਕਰਾਂ ਮੈਂ ਤੁਹਾਡੇ ਨਾਲ ਪਿਆਰ ਕਰਨੀ ਆ ਮੈਂ ਨਾ ਕਰਨਾ ਮੈਂ ਤੂੰ ਇਹ ਆਖਿਆ ਸਮਾਨ ਨਾਲ ਪਿਆਰ ਕਰ ਇਹ ਸੂਟ ਕੂਟ ਪਾ ਕੇ ਬਚਪਨ ਦੇ ਨਿੱਕੇ ਨਿੱਕੇ ਨਾਲ ਖੇਡ ਕੇ ਵੱਡੇ ਆ ਭੁੱਲ ਗਏ ਮੈਂ 16 ਪੜਿਆ ਮੇਕੀ ਮਾਰੇ ਲੈਵਲ ਨੇ ਕੁੜੀ ਚਾਹੀਨੀ ਮੈਂ ਤੁਹਾਡੇ ਨਾਲ ਵਿਆਹ ਨਾ ਕਰੀ ਸਕਣਾ ਵਾਹ ਸ਼ਹਿਰ ਜਾ ਕੇ ਤੂੰ ਪੜ੍ਹ ਲਿਖ ਗਿਆ ਤੇ ਤੇਰਾ ਲੈਵਲ ਬਦਲ ਗਿਆ ਬਚਪਨ ਚ ਮੇਰੇ ਨਾਲ अच्छी कुड़ी करसा जेड़ी कच्ची कुवे पानी भरनी है मिकी ये कुड़ी नहीं पसंद फिर बड़ा मिकी डिसेंट कुड़ी चाहिए जेड़ी तू करनी है आज बड़ा दुख है मेनू इस गल ते तेरे मापियो समेत तू भी ऐसे मिट्टी च पैदा होके बड़ा होए है तू आज शहर जाके पढ़ लिख के सानू तू कोई अली साडे कोल तन बो आंदी है बिल्कुल रिश्ते तो इनकार तेरे मापे ते की गुजरे की कदे सोचे उना क्यों कीता सी मिकी ते पहला ए नहीं समझ सी ना उना माड़ा रिश्ता बचपन च किया कीता ਉਹਨਾਂ ਕੀ ਇਹ ਨਹੀਂ ਪਤਾ ਸਾ ਕਿ ਅਸਾਂ ਨਾ ਬੱਚਾ ਕਰੇ ਰਾਜਾ ਮੈਂ ਆਪੂ 16 ਪੜ੍ਹੀ ਤੇ ਇੱਕ ਅਨਪੜ੍ਹ ਕੁੜੀ ਨਾਲ ਸ਼ਾਦੀ ਕਰਾਂ ਇਹ ਨਹੀਂ ਹੋਈ ਸਕਦਾ ਇੰਜ ਨਾ ਕਰ ਤੂੰ ਰਾਜਾ ਤੇ ਮੇਰੇ ਉੱਪਰ ਦਿਲ ਦੀ ਰਾਣੀ ਬਣਾ ਲੈ ਮੈਂ ਬਚਪਨ ਤੋਂ ਤੇਰੀ ਆਸ 'ਚ ਬੈਠੀ ਹਾਂ ਇੰਜ ਨਾ ਕਰ ਮੇਰੇ ਨਾਲ ਮੈਂ ਕਿਸਾ ਹੋਰ ਕੀ ਦਿਲ ਦੇ ਹੀ ਬੈਠਾ ਹਾਂ ਮਾਰੇ ਦਿਲ 'ਚ ਕੋਈ ਹੋਰ ਨਹੀਂ ਤੂੰ ਨਹੀਂ ਹੈ ਹੋਰ ਹੀ ਕੀ ਮਤਲਬ ਜਿਹੜੀ ਅਗਰ ਨਹੀਂ ਕਰਨਾ ਸੀ ਤੇ ਮੈਨੂੰ ਇੰਨੇ ਸਾਲਾਂ ਤੋਂ ਆਸ ਲਾ ਕੇ ਕਿਉਂ ਇੱਥੇ ਪਾਈ ਆਪਣੇ ਨਾਂ ਤੇ ਮੈਂ ਲਾਈ ਆਸ ਮੈਂ ਤੂੰ ਕੀ ਕੋਈ ਆਸ ਨਹੀਂ ਲਾਈ ਰਾਜੇ ਇੰਜ ਨਾ ਕਰ ਮੈਂ ਸਾਰੀ ਉਮਰ ਤਾਰੀ ਖਿਦਮਤ ਕਰਸਾ ਇੰਜ ਨਾ ਕਰ ਮਾਰੇ ਨਾ ਮੈਂ ਤੂੰ ਕੀ ਪਸੰਦ ਹੀ ਨਾ ਕਰਨਾ ਮੈਂ ਸਾਥ ਆਪਣੇ ਮਾਪਿਓ ਦੀ ਕੋਈ ਲਾਜ ਕਰਨੀ ਹੈਗੀ ਤੈਨੂੰ ਨਹੀਂ ਜਦ ਮੈਂ ਇਤਨਾ ਪੜ੍ਹੀ ਲਿਖੀ ਇੱਕ ਮੇਰਾ ਸਟੈਂਡਰਡ ਹੈ ਤੇ ਮੈਂ ਅਨਪੜ੍ਹ ਕੁੜੀ ਨਾਲ ਕਿਸ ਤਰੀਕੇ ਨਾਲ ਵਿਆਹ ਕਰਾਂ ਤੂੰ ਆਪੂ ਦੱਸ ਤੂੰ ਗਰਾਏ ਨਹੀਂ ਕੋਈ ਮੇਰਾ ਲੈਣ ਤੂੰ ਜ਼ਿਆਦਤੀ ਨਾ ਕਰ ਮੇਰੇ ਦਿਲ ਚ ਬਦਵਾ ਨਾ ਲੈ ਲਈ ਕੋਈ ਮੈਂ ਕਿੰਨਾ ਤੂੰ ਦੱਸ ਮੈਂ ਜ਼ਰਾ ਉਹ ਹਿਸਾਬ ਨਾ ਆ ਵੇਖ ਬਦਵਾਈਆਂ ਨੇ ਮੈਂ ਕਿ ਜਿਨ੍ਹਾਂ ਦਾ ਦਿਲ ਦੁਖਦਾ ਹੈ ਨਾ ਉਹ ਆ ਅਸਮਾਨ ਤੱਕ ਜਾਂਦੀ ਵੀ ਤੁਹਾਨੂੰ ਦੱਸਾਂ ਤੂੰ ਰੁੱਲ ਜਾਵੇਂਗਾ ਇੱਕ ਵਾਰੀ ਕੋਈ ਗੱਲ ਨਹੀਂ ਕੋਈ ਨਹੀਂ ਹੋਣਾ ਕੋਈ ਆ ਨਹੀਂ ਜਾਣੀ ਤੂੰ ਛੋੜ ਇਸ ਗੱਲਾਂ ਕੀ ਜਾ ਫਿਰ ਮੇਰੀ ਬਦਵਾਈ ਤੈਨੂੰ ਅੱਲਾ ਵੀ ਤੈਨੂੰ ਪੁੱਛ ਲਏਗਾ ਛੋੜ ਬਦਵਾ ਦੇਣੇ ਨਹੀਂ ਤੂੰ ਮੈਂ ਜਾ ਕੇ ਆਪਣਾ ਗੱਲ ਕਰਨੀ ਆ ਤੁਹਾਡੀ ਬਦਵਾ ਮੈਨੂੰ ਕਿ ਨਹੀਂ ਲੱਗਣੀ